अच्छा यानी कि कोई डिसीजन दस नहीं दे कोई नहीं अंदर तो कुछ नहीं दसिया की होया कहते सेफली बच्चे लै जाओ नहीं कोई ना कोई कारण तो होएगा ना मैडम कोई नहीं कारण दसिया सो तुसी देख सकते मैसेज हो आया बस ਅਸੀਂ ਲੈ ਕੇ ਚੱਲੇ नहीं आया कि सेफ्टी की है साढ़े ਅਸੀਂ ਪੌਣੇ ਘੰਟੇ ਬਾਅਦ ਆਏ ਹਾਂ ਸਾਥੀ ਮੈਸੇਜ ਤੇ ਸਾਨੂੰ ਆਇਆ ਪੌਣੇ 11 ਵਜੇ ਅਸੀਂ 11:25 ਤੇ ਮੈਸੇਜ ਪੜਿਆ ਹੁਣ ਇਸ ਸਿਲਸਿਲੇ ਸੀ ਇੱਥੇ ਨਹੀਂ WhatsApp ਖੋਲ ਕੇ ਬੈਠੇ ਹਾਂ ਅਸੀਂ ਆਪਣੇ ਕੰਮ ਕਰ ਰਹੇ ਹਾਂ 11:25 ਤੇ ਮੈਸੇਜ ਪੜਿਆ 11:25 ਤੇ ਗੋਲੀ ਮੰਗਣ ਬ੍ਰੇਕਫਾਸਟ ਛੱਡ ਕੇ ਮੈਂ 11:35 ਛੱਡੀ ਤੇ ਸਕੂਲ ਸੀਗਾ 5 ਕਿਲੋਮੀਟਰ बिल्कुल सही गल है सो ਔਰ ਇਸੀ ਸਕੂਲ 'ਚ ਹੋਇਆ ਸਾਡੇ ਮੇਰੀ ਬ੍ਰਦਰ ਦੀ ਬੇਟੀ ਉੱਤੇ ਪੜ੍ਹਦੀ ਹੈ ਉਧਰ ਵੀ ਅਸੀਂ ਫਿਰ ਫੋਨ ਕੀਤਾ ਉਧਰ उधर नहीं है खाली यही स्कूल ਇਹ 5 ਮਹੀਨੇ ਪਹਿਲਾਂ ਵੀ ਹੋਇਆ ਸੀਗਾ अच्छा 5 ਮਹੀਨੇ ਪਹਿਲਾਂ ਇਸ ਸਕੂਲ 'ਚ ਨਹੀਂ ਹੋਇਆ ਸੀ ਉਹ ਸ਼ਾਇਦ ਡੀਏਵੀ ਨੂੰ ਧਮਕੀ ਮਿਲੀ ਸੀਗੀ ਤੇ ਪੂਰੇ ਲੁਧਿਆਣੇ ਕੇ ਛੁੱਟੀ ਕਰ ਦਿੱਤੀ ਗਈ ਪੇਰੈਂਟਸ ਜੌਬ ਲਈ ਦੂਰ ਜਾਂਦੇ ਨੇ ਤੇ ਉਹ ਕਿੱਥੇ ਉਹ ਚਲੇ ਗਏ ਹੁਣ ਸਿੱਧਾ ਸਾਡੇ ਤਾਂ ਸ਼ਡਿਊਲ ਆ ਅਸੀਂ 11:30 ਕੰਮ ਤੇ ਜਾਂਦੇ ਅਸੀਂ ਜਦੋਂ ਘਰ ਸੀਗੇ ਆ ਗਏ ਮਲੋੜੇ ਹਸਬੈਂਡ ਵਾਈਫ ਦੋਨੇ ਵਰਕਿੰਗ ਹੈ ਉਹਨਾਂ ਦਾ ਬੱਚੇ ਉਹਨਾਂ ਤੋਂ ਟੈਨਸ਼ਨ ਪੈ ਨਹੀਂ ਉਹਨਾਂ ਨੂੰ ਕੀ ਹੋ ਕੀ ਰਿਹਾ ਬੱਚੇ ਇੱਧਰੋਂ ਘਬਰਾਏ ਹੋਊਗਾ ਨਹੀਂ ਸੇਫਟੀ ਹੈ ਨਹੀਂ सो ਅਸੀਂ ਪੇਰੈਂਟਸ ਨਾਲ